एक बार फिर स्वागत सेहत संभाल प्रोग्राम के सेहत नाल संबंधित वक् वक् अलामतों बारे गलबात कर रहे हैं। अज जिहड़े विषय से गलबात कर रहे हैं वह बैक टू स्कूल एंग्जाइटी की गल असी कर रहे हैं। ये प्रोग्राम थोड़े तक पहुँचा करने के लिए सानू सहयोग होम्यो क्लीनिक का सहयोग हासिल है। सहयोग होम्यो क्लीनिक जी कि कैनेडा के शहर ब्रैम्पटन के 145 क्लेटन स्ट्रीट यूनिट नंबर 26 के स्थित है और इत्थे तुसीं होम्योपैथी इलाज तो इलावा कायरोप्रैक्टर भी इत्थे इक्को छत थले मौजूद हुंदे ने या फिर तुसीं भार घटाउणा चाहुंदे हो तां वी इत्थे जिहड़े हैल्थ प्रैक्टिशनर ने उहनां दीआं सेवावां तुसीं लै सकते हो। पेन मैनेजमेंट वास्ते इहनां दे कोल विशेष माहिर जिहड़े ने उह सहयोग होम्यो क्लीनिक दे उपर मौजूद हुंदे ने। अज दे इस प्रोग्राम दे विच हमेशा दी तरह आपणे नाल होम्योपैथ माहिर परमिंदर कौर जी ने। परमिंदर जी आपां नूं स्वागत है। थैंक यू सो मच सिद्धू जी। आपां जिहड़ी गलबात कर रहे हैं क्योंकि जिहड़े मेरे सवाल होने हैं वह आले दुआले तो जो अनुभव किया जो सज्जे खब्बे पढ़िया तुहाडे कोल नित जिहड़े ने उह पेशेंट्स आउंदे ने, तुहाडे कोल जिहड़े एंग्जाइटी वाले बच्चे ने उह किहड़े किहड़े तरह के इशू लैके वापस जिहड़े आउंदे ने? बहुत अलग अलग तरह के हैल्थ इशूज या फिर सिनेरियोज। इशू तो यही होंगे एंग्जाइटी जनरेट हो गई जी, पर कारण अलग अलग होंगे और बड़े अजीबो गरीब कारण होंगे। जिम्मे मैं दसिया कि बच्चा जो वाशरूम च चला गया तो बैंग हो गया दरवाजा तो उन्होंने हम स्कूले जाने तो डर है भी मैं फिर वाशरूम च फिर अटैक होएगा। उसी तरह हूँ रीसेंटली एक बच्ची सी कहें भी मैं स्कूल नहीं जाना चाहती क्योंकि मैं ऑलरेडी फाइंड आउट कर लिया भी मेरे जो क्लासरूम है वो शिफ्ट हो गया तो शफल हो गया, मेरे सारा फ्रेंड ग्रुप जो एक क्लास च है तो मैं एक क्लास च जी। सो मैं नहीं जाना चाहती स्कूल, दिन उदा रातों की नींद उड़ गई एंड शी स्ट्रेस्ड आउट, वो अंदर वो सारे सिमटम्स ने, भुख मर जाती है, सारा दिन वो एक कमरे च पई रहती है, कुछ खाँदी पीती नहीं, त्रिड़ियाँ आदि पसीने आते हैं। सो ये सारे सिमटम जोड़े ने वी सी इन दैट ग्रो के सिर्फ इस करके भी मेरे फ्रेंड नहीं है जी। वेयर एज उन्हू जे समझाया भी जाए एंड ईवन आई ट्राई टू एक्सप्लेन हर भी थोड़े चार फ्रेंड दूजी क्लास से चले गए, यू हैव दोज फ्रेंड्स, तुम रिसेस मिलोगे स्कूल च मिलोगे, एक क्लास के विच तुसी होर फ्रेंड बनाओगे, तेरा तो फ्रेंडशिप ग्रुप वड्डा होएगा जी, बट दे आर नॉट रेडी टू अंडरस्टैंड दैट। उन्होंने कहा कि नो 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 नो, आई मेरे फ्रेंड बहुत चंगे ने, मैं होर फ्रेंड नहीं बनाने। इन्ने वो सिलेक्टिव, इन्ने वो अपने आप आइसोलेट कर लेंगे है। और यही चीज़ जी विड्रॉल वालों होंगी है कि जो बच्चा इदा की सिचुएशन चाहता वो हर एक चीज़ तो विड्रॉ कर जाता, उन्होंने कोई भी चीज़ फिर जी चंकी नहीं लगती और जो भी समझाने की कोशिश करते हो बच्चे के असी कह सकते पल्ले नहीं पैंदा। दूजे पासे देर इज अनदर चाइल्ड जिहड़ा कि वह बच्ची जी आफ्टर प्यूबर्टी एज की बच्ची है, अपनी गुरसिख फैमिली तो बिलोंग करती है, वह बच्ची दे फेशियल हेयर हैगे जी। वो कहती मेरी फ्रेंडा मेरा फन बनाउंदियां हैगियां, मैं स्कूल नहीं जाना क्योंकि मेरे फेस से हेयर हैगे आ, तो मैं किहदे नाल गल करां इस बारे जी? माँ प्यो नूं दसांगी तो मैनूं गुस्से करदे आ भी दिस इज गुड, इदां ही होणा, दैट्स फाइन, ते मैं फ्रेंडां नूं कन्विंस किद्दां करां भी इदां ही होणा जी, इस करके मैं स्कूल ही नहीं जाणा। इस चीज़ ते उह स्कूल नहीं जाणा चाहुंदी। सो एज आई सैड कि मसले बड़े डिफरेंट डिफरेंट ने। हुण एक बच्ची आ वो कहिंदी आ भी मैं स्कूल, वैन आई वेंट टू स्कूल आई वॉज लाफिंग विद माई फ्रेंड, मेरी टीचर नूं इदां लगा भी असीं खरे उहदा फन करदे हैगे आ, तो उहने मेरे नाल डांटिया, वो मेरे नाल सारा साल मेरे नाल अच्छा ट्रीटमेंट नहीं किया, उहने वो अच्छी ए प्लस स्टूडेंट सीगी, उहदे ग्रेड फॉल होण लग गए एंड दैन नाउ शी डोंट वॉन्ट टू गो टू स्कूल बिकॉज मेरी टीचर ने मैनू मिस इंटरप्रेट किया, तो हूँ अगली ग्रेड की टीचर का मैनू पता नहीं जी, तो हूँ मैं अगली ग्रेड की टीचर तो भी डर लगता है। दिस कुड बी अ सिनेरियो एज वेल, बुलिंग इन ऑन बेसिस ऑफ अपीयरेंस, कपड़े, ब्रांड नेम कपड़े, ये भी एक नवी जी रेस बच्चों च होंगी आ कि मैं इस ब्रांड की जुत्ती लैनी है, मैं इस ब्रांड के कपड़े लैने आ, मैं पूरा हफ्ता या पूरा 15 दिन या 2 वीक मैं कपड़ा बदल के नहीं पाना, मैं आई वॉन्ट टू रिपीट न्यू क्लोज। सो यह सारे जोड़े चीज़ा ने दे डू कॉज प्रेशर ऑन किड्स जी, तो उन्होंने फिर यह सारे जोड़े सिमटम्स ऑफ अगैन एंगजायटी जो शुरू होंगे ने, तो अंदर साढ़े को लक्षण जोड़े ने सेम उ आइसोलेशन दे, then not talking to anybody, irritable, anger, loss of appetite, loss of sleep, ये सारा जिहड़ा असीं बच्चियां दे अंदर देखदे आ, जिसनूं कि जे नोटिस कर लिया आ ते what as a parent we have to do? यही सवाल है जी। हाँ जी, मापे की कर कि मापे की करन, सब तो पहला तो मापे ने जान लिया भी ये हो रहा जी, ठीक है जी। सो सब तो वड्डी गल तां जान लेना ही है कि जे तां असीं एनालाइज ही नहीं कीता, अपने बच्चे वल ध्यान ही नहीं दिता, तो उन्हें स्कूले धक्क दिता, दैन ऑबवियसली असीं उन्हूं एक
ਜੰਗਲ ਦੇ ਵਿੱਚ ਸਿੱਟ ਦਿੱਤਾ, ਸਮੁੰਦਰ 'ਚ ਸਿੱਟ ਦਿੱਤਾ ਵੀ ਹੁਣ ਤੂੰ ਤੈਰ ਆਪੇ ਸਰਵਾਈਵ ਕਰ, ਆਪੇ ਸਰਵਾਈਵ ਕਰ, ਜਿਸ ਨਾਲ ਸਿਚੁਏਸ਼ਨ ਚੰਗੀ ਤੇ ਮਾੜੀ ਦੋਵੇਂ ਪਾਸੇ ਹੋ ਸਕਦੀ ਹੈ। ਬਿਲਕੁਲ, ਜਾਂ ਤੁਹਾਨੂੰ ਸਮੱਸਿਆ ਦੇ ਨਾਲ ਲੜਨਾ ਆਜੂ ਯਾ ਤੇ ਜਾਂ ਫਿਰ ਉਹ ਡਰ ਕੇ ਭੱਜ ਲਓ। ਬਿਲਕੁਲ ਜੀ, ਔਰ ਜ਼ਿਆਦਾਤਰ ਬੱਚੇ ਜਿਹੜੇ ਨੇ ਉਹ ਡਰ ਕੇ ਭੱਜਦੇ ਨੇ ਜੀ, ਕਿਉਂਕਿ ਉਹਨਾਂ ਨੂੰ ਇੱਕ ਚੀਜ਼ ਉਹਨਾਂ ਦੇ ਅੰਦਰ ਹੀਨ ਭਾਵਨਾ ਹੁੰਦੀ ਹੈ, ਆਈ ਕੈਨ ਨਾਟ ਡੂ ਇਟ, ਆਈ ਕੈਨ ਨਾਟ ਫੇਸ ਇਟ। ਸਪੈਸ਼ਲੀ ਜਿਹੜੇ ਟੀਨੇਜਰਸ ਨੇ ਉਹਨਾਂ ਨੂੰ ਆਪਣੇ ਅੰਦਰ ਦੀ ਕਪੈਸਿਟੀ ਬਹੁਤ ਘੱਟ ਲੱਗ ਰਹੀ ਹੁੰਦੀ ਹੈ। ਅਗਲਾ ਬੰਦਾ ਮੇਰੇ ਤੋਂ ਸਟਰੋਂਗ ਹੈ, ਅਗਲਾ ਬੰਦਾ ਮੇਰੇ ਤੋਂ ਤਗੜਾ ਹੈ, ਅਗਲਾ ਬੰਦਾ ਮੇਰੇ ਤੋਂ ਚੰਗਾ। ਅਸੀਂ ਹਮੇਸ਼ਾ ਜਿੰਨੀਆਂ ਵੀ ਗੱਲਾਂ ਕੀਤੀਆਂ ਉਹਦੇ ਅੰਦਰ ਅਸੀਂ ਦੇਖਿਆ ਵੀ ਬੱਚੇ ਦਾ ਆਲਾ ਦੁਆਲਾ ਜਿਵੇਂ ਕਿ ਸਕੂਲ ਹੋ ਗਏ, ਫਰੈਂਡਸ ਹੋ ਗਏ, ਟੀਚਰ ਹੋ ਗਏ, ਉਹਨਾਂ ਤੋਂ ਉਹਨਾਂ ਨੂੰ ਹੀਨ ਭਾਵਨਾ ਜਾਂ ਐਂਗਜ਼ਾਇਟੀ ਟ੍ਰਿਗਰ ਹੁੰਦੀ ਹੈ। ਪਰ ਆਪਾਂ ਇਹ ਨਹੀਂ ਸੋਚਿਆ ਕਦੀ ਵੀ ਕਿ ਇਹ ਘਰੋਂ ਵੀ ਸ਼ੁਰੂ ਹੁੰਦੀ ਹੈ। ਐਂਡ ਯੈਸ ਇਟ ਸਟਾਰਟਸ ਫਰੋਮ ਹੋਮ ਜੀ। ਇੱਕ ਹੋਰ ਮੇਰੇ ਕੋਲ ਬੱਚੀਆਂ ਦਾ ਕੇਸ ਹੈ ਜਿਹੜੀਆਂ ਕਿ 7-8 ਸਾਲ ਦੀਆਂ ਬੱਚੀਆਂ, ਟਵਿਨਸ ਨੇ ਜੀ। ਟਵਿਨਸ ਦੇ ਵਿੱਚ ਇੱਕ ਬੱਚੀ ਬਹੁਤ ਇੰਟੈਲੀਜੈਂਟ ਐਂਡ ਹਾਈਪਰ ਐਕਟਿਵ ਐਂਡ ਹਰ ਇੱਕ ਚੀਜ਼ ਦੇ ਵਿੱਚ ਮਾਹਰ, ਤੇ ਦੂਸਰੀ ਬੱਚੀ ਨੂੰ ਉਹ ਬਹੁਤ ਜ਼ਿਆਦਾ ਸ਼ੋਅ ਆਫ ਕਰਦੀ ਹੈ। ਕੰਪਿਊਟਰ ਵੀ ਚਲਾਉਣਾ ਤੈਨੂੰ ਨਹੀਂ ਪਤਾ, ਤੂੰ ਇੱਧਰ ਹੋ ਕੇ ਬੈਠ, ਮੈਂ ਕਰਦੀ ਹਾਂ, ਜੋ ਮੈਂ ਵਾਚ ਕਰਾਂਗੀ ਤੂੰ ਹੀ ਵਾਚ ਕਰੇਂਗੀ। ਸੋ ਮਾਂ ਦਾ ਇਹ ਕਹਿਣਾ ਸੀ ਵੀ ਮੈਨੂੰ ਇੰਝ ਲੱਗਦਾ ਜਿਵੇਂ ਉਹ ਉਹਨੂੰ ਦਾਸੀ ਵਾਂਗੂ ਰੱਖਦੀ ਹੈ। ਕੋਈ ਵੀ ਚੀਜ਼ ਜੇ ਕੱਪੜਾ ਦਵਾਏ ਨੇ ਤਾਂ ਉਹਨੇ ਪਹਿਲਾਂ ਜਿਹੜਾ ਉਹਨੂੰ ਪਸੰਦ ਉਹਨੇ ਚੱਕਣਾ, ਦੂਜਾ ਫਿਰ ਲੈ ਲਵੇ। ਖਾਣ ਵਾਲੀ ਚੀਜ਼ਾਂ ਤਾਂ ਵਧੀਆ, ਜੇ ਦੋ ਰੋਟੀਆਂ ਵੀ ਨੇ ਤਾਂ ਸੋਹਣੀ ਜਿਹੜੀ ਰੋਟੀ ਉਹਨੇ ਪਹਿਲਾਂ ਲੈਣੀ ਹੈ ਫਿਰ ਦੂਜੀ ਇਹ ਲੈ ਲਵੇ। ਉਸ ਚੀਜ਼ ਨੇ ਦੂਸਰੀ ਬੱਚੀ ਜਿਹੜੀ ਕਿ ਟਵਿਨ ਬੱਚੀ ਹੋਈ ਹੈ ਉਸਦੇ ਅੰਦਰ ਇੰਨੀ ਕੁ ਹੀਨ ਭਾਵਨਾ ਪੈਦਾ ਕਰ ਦਿੱਤੀ ਕਿ ਹੁਣ ਉਹ ਖੁਦ ਸਕੂਲ ਜਾਣਾ ਚਾਹੁੰਦੀ ਹੈ ਤਾਂ ਉਹ ਕਹਿੰਦੀ ਹੈ ਕਿ ਮੈਨੂੰ ਸਕੂਲੇ ਕੁਛ ਨਹੀਂ ਆਉਂਦਾ, ਮੈਂ ਨਹੀਂ ਜਾਣਾ ਸਕੂਲ, ਸਭ ਕੁਛ ਜਿਹੜਾ ਉਹ ਦੂਜੀ ਭੈਣ ਨੂੰ ਆਉਂਦਾ, ਮੈਨੂੰ ਤਾਂ ਕੁਛ ਨਹੀਂ ਆਉਣਾ। ਉਹ ਜਿਹੜਾ ਇਨਫੀਰੀਓਰਿਟੀ ਕੰਪਲੈਕਸ ਘਰ ਦੇ ਵਿੱਚ ਹੀ ਉਹਦੇ ਅੰਦਰ ਕ੍ਰੀਏਟ ਕਰ ਦਿੱਤਾ ਗਿਆ, ਪਰ ਮਾਂ ਬਾਪ ਨੇ ਉਸ ਚੀਜ਼ ਵੱਲ ਐਨਾਲਾਈਜ਼ ਹੀ ਨਹੀਂ ਕੀਤਾ ਵੀ ਵੱਡੀ ਭੈਣ ਜਾਂ ਅਦਰ ਸਿਸਟਰ ਇਜ਼ ਨਾਟ ਟ੍ਰੀਟਿੰਗ ਵੈਲ, ਦੂਜੀ ਬੱਚੀ ਨੂੰ ਚੰਗੀ ਤਰ੍ਹਾਂ ਟ੍ਰੀਟ ਨਹੀਂ ਕਰਦੀ। ਜਾਂ ਫਿਰ ਈਵਨ ਇਫ ਜੇ ਉਹਨਾਂ ਨੂੰ ਕਹਿਣ ਦੀ ਕੋਸ਼ਿਸ਼ ਵੀ ਕਰਦੇ ਆ ਵੀ ਤੂੰ ਇੱਦਾਂ ਨਹੀਂ ਕਰਨਾ ਤਾਂ ਉਹ ਬੱਚੀ ਸੁਣਦੀ ਨਹੀਂ। ਈਵਨ ਇਨ ਆਫਿਸ ਇਜ਼ ਵੈਲ, ਬਾਰ ਬਾਰ ਮੇਰੇ ਕੋਲ ਜਦੋਂ ਦੋਵੇਂ ਬੱਚੀਆਂ ਸੀ, ਮਾਂ ਵੀ ਬੈਠੇ ਸੀ, ਮਾਂ ਉਸ ਬੱਚੀ ਨੂੰ ਮਨਾ ਕਰ ਰਹੇ ਸੀਗੇ ਵੀ ਇੱਦਾਂ ਨਾ ਕਰੀਆਂ, ਬਹਿ ਜਾਇਆ, ਚੁੱਪ ਕਰ, ਤਾਂ ਉਹ ਸੁਣ ਨਹੀਂ ਰਹੀ ਸੀ। ਅਤੇ ਮੈਨੂੰ ਸਿਰਫ ਇੰਨਾ ਹੀ ਕਿਹਾ ਵੀ ਬੱਚੇ ਯੂ ਆਰ ਨਾਟ ਲਿਸਨਿੰਗ ਟੂ ਯੂਰ ਮਮ, ਯੂ ਆਈ ਆਲਵੇਜ਼ ਲਿਸਨ, ਆਈ ਆਲਵੇਜ਼ ਲਿਸਨ, ਆਈ ਨੋ ਐਵਰੀਥਿੰਗ। ਸੋ ਉਹਦਾ ਇੱਦਾਂ ਦਾ ਹੀ ਜੈਸਚਰ ਸੀ। ਦੀਸ ਆਰ ਵੈਰੀ ਟਿਪੀਕਲ ਬਿਹੇਵੀਅਰਸ ਆਫ ਸੁਪੀਰੀਓਰਿਟੀ ਕੰਪਲੈਕਸ। ਜੇ ਮੈਂ ਆਪਣੇ ਬੱਚੇ ਦੇ ਅੰਦਰ ਇੱਦਾਂ ਦਾ ਬਿਹੇਵੀਅਰ ਦੇਖਦੀ ਹਾਂ ਤਾਂ ਮੇਰੇ ਸਿਰਫ ਉਸ ਬੱਚੇ ਨੂੰ ਜਿਸ ਦੇ ਅੰਦਰ ਹੀਨ ਭਾਵਨਾ ਆ ਰਹੀ ਹੈ, ਐਂਗਜ਼ਾਇਟੀ, ਉਹਨੂੰ ਟ੍ਰੀਟਮੈਂਟ ਦੀ ਲੋੜ ਨਹੀਂ ਮੇਰੇ ਦੂਜੇ ਬੱਚੇ। ਐਗਜੈਕਟਲੀ, ਮੈਂ ਇਹ ਮੇਰਾ ਸਵਾਲ ਹੋਣਾ ਸੀ ਕਿ ਇਹਨਾਂ ਦੋਵਾਂ ਬੱਚਿਆਂ ਦੇ ਵਿੱਚੋਂ ਟ੍ਰੀਟਮੈਂਟ ਦੀ ਲੋੜ ਕਿਹਨੂੰ ਹੈ। ਬਿਲਕੁਲ ਜੀ, ਸੋ ਦੋਵੇਂ ਬੱਚਿਆਂ 'ਚ ਟ੍ਰੀਟਮੈਂਟ ਦੀ ਜ਼ਰੂਰਤ, ਸਭ ਤੋਂ ਪਹਿਲਾਂ ਤਾਂ ਜਿਹੜੀ ਇਹ ਚੀਜ਼ ਨੂੰ ਕੌਜ਼ ਕਰ ਰਹੀ ਹੈ ਉਸਨੂੰ ਵੀ ਟ੍ਰੀਟਮੈਂਟ ਦੀ ਜ਼ਰੂਰਤ ਹੈਗੀ ਹੈ। ਸੋ ਇਹ ਚੀਜ਼ ਆਪਾਂ ਇੱਕ ਐਗਜ਼ਾਮਪਲ ਲੈ ਕੇ ਇਸ ਕਰਕੇ ਦਿੰਦੇ ਹਾਂ ਕਿ ਤੁਹਾਨੂੰ ਜੇ ਘਰ ਦੇ ਵਿੱਚ ਇੱਦਾਂ ਦੀ ਸਰਾਊਂਡਿੰਗ ਜਾਂ ਸਿਚੁਏਸ਼ਨ ਲੱਗੇ ਤਾਂ ਤੁਸੀਂ ਉਸਨੂੰ ਭਾਂਪ ਸਕੋ ਜਾਂ ਸਮਝ ਸਕੋ, ਐਂਡ ਦੈਟਸ ਵੈਨ ਵੀ ਕੈਨ ਐਨਾਲਾਈਜ਼ ਹਾਊ ਟੂ ਟ੍ਰੀਟ। ਅਤੇ ਪਹਿਲਾਂ ਇਹੀ ਹੈਗਾ ਕਿ ਭਾਂਪਣਾ ਜ਼ਰੂਰੀ ਹੈ, ਉਹ ਚੀਜ਼ ਨੂੰ ਸਮਝਣਾ ਜ਼ਰੂਰੀ ਹੈ, ਐਂਡ ਦੈਨ ਵੀ ਹੈਵ ਟੂ ਬੀ ਅ ਗੁੱਡ ਲਿਸਨਰ। ਜੀ, ਜਿਹੜਾ ਤੁਹਾਡਾ ਸਵਾਲ ਸੀ ਵੀ ਮਾਪਿਆਂ ਨੂੰ ਕਰਨਾ ਕੀ ਚਾਹੀਦਾ, ਤਾਂ ਵੀ ਹੈਵ ਟੂ ਬੀ ਵੈਰੀ ਗੁੱਡ ਲਿਸਨਰ। ਕਿ ਜਿਵੇਂ ਉਸ ਮਾਂ ਨੂੰ ਇਸ ਛੋਟੀ ਬੱਚੀ ਜਿਹੜੀ ਬੱਚੀ ਨੂੰ ਮਿਸਟ੍ਰੀਟ ਕਰ ਰਹੀ ਹੈ ਵੱਡੀ ਭੈਣ ਜਾਂ ਟਵਿਨਸ ਦੇ ਵਿੱਚੋਂ ਇੱਕ ਭੈਣ, ਉਹਨੂੰ ਬਿਠਾ ਕੇ ਪੁੱਛਣਾ ਚਾਹੀਦਾ ਵੀ ਉਹ ਬੱਚੀ ਆਫਿਸ ਦੇ ਵਿੱਚ ਜਿਹੜੀ ਦੂਸਰੀ ਬੱਚੀ ਦੀ ਜਿਹੜੀ ਐਂਗਜ਼ਾਇਟੀ ਦੀ ਪੇਸ਼ੈਂਟ ਹੈ, ਉਹ ਬੱਚੀ ਹਰ ਗੱਲ ਦੇ ਉੱਤੇ ਮਿੰਟ ਕੁ ਬਾਅਦ ਰੋਣ ਲੱਗ ਜਾਂਦੀ ਸੀ, ਮਿੰਟ ਬਾਅਦ ਰੋਣ ਲੱਗ ਜਾਂਦੀ ਸੀ। ਔਰ ਆਈ ਜਸਟ ਆਸਕ ਦ ਮਦਰ ਵੀ ਇਹਦਾ ਇਹ ਨੋਰਮਲ ਬਿਹੇਵੀਅਰ ਹੈ, ਐਂਡ ਸ਼ੀ ਸੇਜ਼ ਹਾਂਜੀ, ਸਾਰਾ ਦਿਨ ਰੋਂਦੀ ਹੈ ਅਤੇ ਮੇਰੀ ਗੋਦੀ 'ਚ ਵੜਦੀ ਹੈ। 8 ਸਾਲ ਦੀ ਹੈ ਉਹ ਬੱਚੀ, ਹਾਲੇ ਵੀ ਉਸ ਤੋਂ ਛੋਟਾ ਭਰਾ ਹੈ 3-4 ਸਾਲ ਦਾ, ਉਹਨੂੰ ਵੀ ਛੱਡ ਕੇ ਉਹ ਕਹਿੰਦੀ ਮੈਨੂੰ ਤੂੰ ਗੋਦੀ 'ਚ ਬਿਠਾ, ਇੰਨਾ ਜ਼ਿਆਦਾ ਉਹਦਾ ਮਾਇੰਡ ਜਿਹੜਾ ਹੈ ਉਹ ਇਨਫੀਰੀਅਰ ਹੋਇਆ ਹੋਇਆ ਹੈ। ਜੀ ਜੀ, ਸੋ ਇਸ ਸਿਨੈਰੀਓ ਦੇ ਵਿੱਚ ਦੋਵੇਂ ਬੱਚਿਆਂ ਨੂੰ ਜ਼ਰੂਰਤ ਹੈ, ਬਟ ਉੱਥੇ ਮਾਂ ਨੂੰ ਡੇ 1 ਹੀ ਐਜ਼ ਇੰਟਰਮੀਡੀਏਟ ਜਾਂ ਫਿਰ ਐਜ਼ ਅ ਕਾਉਂਸਲਰ ਜਾਂ ਐਜ਼ ਅ ਪਰਸਨ ਜਿਹਨੂੰ ਕਿ ਸਹੀ ਜੱਜਮੈਂਟ ਕਰਕੇ ਦੋਵੇਂ ਬੱਚਿਆਂ ਦੇ ਬਿਹੇਵ ਨੂੰ ਐਨਾਲਾਈਜ਼ ਕਰਕੇ ਸਹੀ ਬਿਹੇਵੀਅਰ ਦੇਣਾ ਚਾਹੀਦਾ, ਸੋ ਉੱਥੇ ਮਾਂ ਦਾ ਵੀ ਕਸੂਰ ਹੈਗਾ ਕਿ ਉਹ ਇੱਕ ਨੂੰ ਉਹ ਹੱਲਾਸ਼ੇਰੀ ਦਿੰਦੀ ਰਹੀ ਜਾਂ ਉਹ ਹੱਲਾਸ਼ੇਰੀ ਨਹੀਂ ਵੀ ਦਿੰਦੀ ਸੀ ਪਰ ਉਹਨੂੰ ਕਰਦੇ ਰਹਿਣ ਦਿੱਤਾ ਗਿਆ ਵੀ ਤੂੰ ਇੱਦਾਂ ਦਾ ਬਿਹੇਵੀਅਰ। ਜੇ ਉਹ ਕਹਿੰਦੀ ਹੈ ਵੀ ਤੂੰ ਇਹ ਹੱਥ ਨਹੀਂ ਲਾ ਸਕਦੀ ਹੈ, ਤੂੰ ਹੀ ਵਧੀਆ ਰੋਟੀ ਲੈਣੀ, ਤੂੰ ਹੀ ਵਧੀਆ ਕੱਪੜਾ ਲੈਣਾ, ਨੋ, ਸ਼ੀ ਸ਼ੁੱਡ ਇਕੁਲਾਈਜ਼ ਐਵਰੀਥਿੰਗ ਵੀ ਨੋ। ਜੇ ਅੱਧਾ ਘੰਟਾ ਤੂੰ ਕੰਪਿਊਟਰ ਤੂੰ ਚਲਾਉਣਾ ਹੈ ਤੇ ਅੱਧਾ ਘੰਟਾ ਉਹ ਆਪਰੇਟ ਕਰੇਗੀ ਤੇ ਤੂੰ ਬਹਿਣਾ। ਪਰ ਉਹ ਕਹਿੰਦੀ ਅੱਜ ਤੱਕ ਛੋਟੀ ਬੱਚੀ ਨੇ ਹੱਥ ਨਹੀਂ ਲਾਇਆ ਕਿਉਂਕਿ ਲਾਉਣੀ ਨਹੀਂ ਦਿੰਦੀ, ਉਹ ਕਹਿੰਦੀ ਤੈਨੂੰ ਕੁਛ ਨਹੀਂ ਪਤਾ, ਤੇ ਉਹੀ ਉਹਦੇ ਦਿਮਾਗ 'ਚ ਇਨਕਾਰਪੋਰੇਟ ਹੋ ਗਿਆ ਕਿ ਮੈਨੂੰ ਕੁਛ ਨਹੀਂ ਪਤਾ। ਸੋ ਐਨਾਲਾਈਜ਼ ਕਰਨਾ, ਫਿਰ ਬਿੰਗ ਅ ਗੁੱਡ ਲਿਸਨਰ, ਉਸ ਬੱਚੀ ਨੂੰ ਬਿਠਾ ਕੇ ਪੁੱਛਣਾ ਵੀ ਤੂੰ ਕਿਸ ਤੋਂ ਡਰਦੀ ਆ, ਤੂੰ ਕਿਉਂ ਡਰਦੀ ਆ ਬੱਚੇ, ਤੂੰ ਚਲਾ, ਤੈਨੂੰ ਵੀ ਤਾਂ ਚਲਾਉਣਾ ਆਉਂਦਾ। ਜਦੋਂ ਉਹ ਮਾਂ ਉਸ ਬੱਚੀ ਨੂੰ ਇਹ ਕਹਿੰਦੀ ਵੀ ਤੂੰ ਆਪਣੀ ਭੈਣ ਨੂੰ ਵੀ ਸਿਖਾ, ਤਾਂ ਉਹ ਕਹਿੰਦੀ ਮੈਂ ਕਿਉਂ ਸਿਖਾਵਾਂ, ਵੀ ਤਾਂ ਉਸੇ ਕਲਾਸ 'ਚ ਜਾਂਦੀ ਹੈ, ਜੋ ਮੈਂ ਸਿੱਖਦੀ ਹਾਂ ਵੀ ਤਾਂ ਸਿੱਖਦੀ ਹੈ।
ਇੰਨਾ ਜ਼ਿਆਦਾ ਮਤਲਬ ਉਸ ਬੱਚੀ ਦੇ ਅੰਦਰ ਓਵਰ ਕੌਨਫੀਡੈਂਸ ਹੈ। ਹੁਣ ਇੱਥੇ ਮੇਰਾ ਸਵਾਲ ਮਨ ਦੇ ਵਿੱਚ ਇਹ ਆਉਂਦਾ ਕਿ ਮੰਨ ਲਓ ਕਿ ਇਸ ਏਜ ਦੇ ਵਿੱਚ ਵੀ ਬੱਚੇ ਨੂੰ ਇਹ ਐਂਗਜ਼ਾਇਟੀ ਜਾਂ ਫਿਰ ਮੈਂਟਲ ਹੈਲਥ ਦਾ ਇਸ਼ੂ ਕ੍ਰੀਏਟ ਹੋ ਗਿਆ, ਉਸ ਤੋਂ ਬਾਅਦ ਮਿਡਲ ਕਲਾਸ ਤੱਕ ਅਸੀਂ ਕੋਈ ਬਹੁਤਾ ਧਿਆਨ ਨਹੀਂ ਦਿੱਤਾ, ਮਿਡਲ ਤੋਂ ਬਾਅਦ ਉਹਨਾਂ ਹਾਈ ਸਕੂਲ ਜਾਣਾ, ਹਾਈ ਸਕੂਲ ਵੀ ਇਸ ਢੰਗ ਦੇ ਨਾਲ ਹੀ ਦਬੜੂ ਘੁਸੜੂ ਕੰਮ ਚੱਲ ਗਿਆ। ਫਿਰ ਜੇ ਕਿਤੇ ਬੱਚੇ ਨੂੰ ਮਾਪਿਆਂ ਤੋਂ ਦੂਰ ਬਾਹਰ ਯੂਨੀਵਰਸਿਟੀ ਦੇ ਵਿੱਚ ਰਹਿਣਾ ਪੈਂਦਾ, ਉਦੋਂ ਤੱਕ ਵੀ ਇਹ ਸਮੱਸਿਆ ਜਿਹੜੀ ਚੈਲੰਜ ਕਰ ਸਕਦੀ ਹੈ। ਸਿੱਧੂ ਜੀ, ਜਿਹੜੀ ਉਹ ਬੱਚੀ ਮੈਂ ਦੇਖੀ ਹੈ ਜਿਹਦੀ ਮੈਂ ਗੱਲ ਕਰ ਰਹੀ ਹਾਂ, 6-7-8 ਸਾਲ ਦੀ ਬੱਚੀ, ਜੇ ਉਸਨੂੰ ਸਹੀ ਟ੍ਰੀਟਮੈਂਟ ਹੁਣ ਨਾ ਮਿਲਿਆ ਤਾਂ ਬਹੁਤ ਜਲਦੀ ਉਹ ਐਂਟੀ ਡਿਪਰੈਸੈਂਟ ਐਂਡ ਐਂਟੀ ਐਂਗਜ਼ਾਇਟੀ ਮੈਡੀਕੇਸ਼ਨ ਤੇ ਹੋਏਗੀ, ਜੋ ਉਸਦਾ ਸਿਨੈਰੀਓ ਸੀਗਾ ਜੀ। ਕਿ 8 ਸਾਲ ਦੀ ਬੱਚੀ ਹੋ ਕੇ ਮਾਂ ਦੀ ਗੋਦੀ 'ਚ ਬੈਠਦੀ ਹੈ ਔਰ ਗੱਲ ਗੱਲ 'ਤੇ ਰੋਂਦੀ ਹੈ ਔਰ ਕਿਸੇ ਵੀ ਗੱਲ ਦਾ ਜਵਾਬ ਨਹੀਂ ਦਿੰਦੀ, ਹਰ ਗੱਲ ਵਾਸਤੇ ਮਾਂ ਵੱਲ ਤੱਕਦੀ ਹੈ ਐਂਡ ਸ਼ੀ ਸੇਜ਼ ਆਈ ਡੋਂਟ ਨੋ ਐਨੀਥਿੰਗ, ਉਹ ਬੱਚੀ ਬਹੁਤ ਜ਼ਿਆਦਾ ਹੀਨ ਹੋ ਚੁੱਕੀ ਹੈ ਉਸਦੇ ਅੰਦਰ ਦੀ ਜਿਹੜੀ ਫੀਲਿੰਗਸ ਹੈਗੀਆਂ। ਸੋ ਜੇ ਆਪਾਂ ਨੂੰ ਅੱਜ ਸਹੀ ਦਿਸ਼ਾ ਨਾ ਦਿਖਾਈ ਜਾਂ ਅੱਜ ਵੱਡੀ ਬੱਚੀ ਨੂੰ ਦੂਸਰੀ ਬੱਚੀ ਨੂੰ ਨਾ ਰੋਕਿਆ ਤਾਂ ਡੈਫੀਨੇਟਲੀ ਇਟ ਇਜ਼ ਐਨਹੈਂਸਿੰਗ ਦ ਬਿਹੇਵੀਅਰ। ਸੋ ਇਸ ਕਰਕੇ ਉੱਥੇ ਮਾਂ ਪਿਓ ਦਾ ਰੋਲ ਬਹੁਤ ਵੱਡਾ ਹੈ। ਇੱਕ ਉਹਨੇ ਪਹਿਲਾਂ ਮਾਂ ਨੇ ਐਨਾਲਾਈਜ਼ ਕਰ ਲਿਆ, ਮਾਂ ਨੇ ਬਹੁਤ ਦੇਰ ਕਰ ਦਿੱਤੀ ਐਨਾਲਾਈਜ਼ ਕਰਨ ਦੇ ਵਿੱਚ, ਪਰ ਚਲੋ ਜਦੋਂ ਵੀ ਆਏ ਉਹਨਾਂ ਨੇ ਐਨਾਲਾਈਜ਼ ਕੀਤਾ। ਦੂਸਰਾ ਹੈਗਾ ਕਿ ਹੁਣ ਛੋਟੀ ਬੱਚੀ ਦੀ ਹੌਸਲਾ ਅਫਜ਼ਾਈ ਕਰਨਾ, ਉਸਨੂੰ ਲਿਸਨ ਕਰਨਾ, ਇੱਕ ਗੁੱਡ ਲਿਸਨਰ ਬਣ ਕੇ, ਕਿਉਂਕਿ ਮੈਂ ਉਸ ਮਦਰ ਦੇ ਅੰਦਰ ਬਹੁਤ ਜ਼ਿਆਦਾ ਤਣਾਅ ਵੀ ਦੇਖਿਆ। ਇੱਕ ਹੋਰ ਛੋਟਾ ਬੇਟਾ ਸੀ ਉਹਨਾਂ ਦਾ ਔਰ ਤਿੰਨੋਂ ਬੱਚੇ ਖਿੱਚਾ ਤਾਨੀ 'ਚ ਸੀਗੇ, ਉਹ ਮਾਂ ਦੀ ਮਾਨਸਿਕ ਹਾਲਤ ਵੀ ਜ਼ਿਆਦਾ ਅੱਛੀ ਨਹੀਂ ਸੀ ਕਿ ਉਹ ਤਿੰਨੋਂ ਹੀ ਬੱਚੇ ਮੈਨੂੰ ਲੱਗਦਾ ਜੇ 45 ਮਿੰਟਸ ਉਹ ਮੇਰੇ ਕੋਲ ਬੈਠੇ ਤਾਂ ਵਾਰੀ ਵਾਰੀ ਤਿੰਨੋਂ ਹੀ ਰੋਏ ਫਰ ਵਨ ਔਰ ਦਾ ਅਦਰ ਰੀਜ਼ਨ। ਤੋ ਇੱਕ ਮਾਂ ਦੇ ਆਲੇ ਦੁਆਲੇ ਜਿਹੜਾ ਇੰਨਾ ਚੀਕ ਝਿਹਾੜਾ ਹੈ ਉਹਦੀ ਵੀ ਮੈਂਟਲ ਹੈਲਥ ਉਨੀ ਅੱਛੀ ਨਹੀਂ ਸੀ, ਬਟ ਆਈ ਮੀਨ ਕਿ ਫਿਰ ਵੀ ਜੇ ਉਹਨਾਂ ਨੇ ਹੌਸਲਾ ਕੀਤਾ ਇਸਨੂੰ ਸ਼ੁਰੂ ਕਰਨ ਦਾ, ਛੋਟੀ ਬੱਚੀ ਨੂੰ ਤੁਸੀਂ ਜ਼ਿਆਦਾ ਸਮਾਂ ਦਿਓ, ਉਸਦੀ ਗੱਲ ਨੂੰ ਸੁਣੋ, ਉਸਦੇ ਅੰਦਰ ਦੇ ਡਰ, ਉਹ ਕਹਿੰਦੀ ਹੈ ਜੀ ਇਹ ਤਾਂ ਕਲੋਜ਼ਟ ਵੀ ਖੁੱਲ੍ਹੀ ਰਹਿ ਜਾਏ ਅਤੇ ਖੁੱਲ੍ਹੀ ਕਲੋਜ਼ਟ ਵੱਲ ਵੇਖ ਕੇ ਵੀ ਡਰਦੀ ਹੈ ਵੀ ਕਲੋਜ਼ਟ 'ਚ ਕੁਛ ਹੈਗਾ। ਇੱਕ ਹੋਰ ਚੀਜ਼, ਕਿਉਂ ਤੁਸੀਂ ਮਾਪਿਆਂ ਦੀ ਗੱਲ ਕੀਤੀ, ਕਈ ਵਾਰੀ ਮਾਪਿਆਂ ਦਾ ਬਿਹੇਵੀਅਰ ਵੀ ਬੱਚੇ ਦੇ ਵਿੱਚ ਮੈਂਟਲ ਹੈਲਥ ਇਸ਼ੂ ਕ੍ਰੀਏਟ ਕਰ ਸਕਦਾ। ਮੈਂ ਅੱਜ ਕੱਲ੍ਹ ਪਤਾ ਨਹੀਂ ਕਿਹੋ ਜਿਹਾ ਲੋਕ ਨੇ, ਕਰੂਅਲ, ਮੈਂ ਇੱਕ ਫੇਸਬੁੱਕ ਦੇ ਉੱਪਰ ਵੀਡੀਓ ਦੇਖ ਰਿਹਾ ਸੀ, ਤਕਰੀਬਨ ਬੱਚੀ ਹੋਣੀ ਹੈ ਜੀ 3 ਜਾਂ 4 ਸਾਲ ਦੀ, ਔਰ ਉਸ ਨੂੰ ਬੜੀ ਬਰਬਰਤਾ ਦੇ ਨਾਲ ਜਿਹੜਾ ਜੀ ਉਹ ਪੇਰੈਂਟਸ ਵੱਲੋਂ ਕੁੱਟਿਆ ਜਾ ਰਿਹਾ। ਘਰ ਦੇ ਵਿੱਚ ਜੇ ਆਪਾਂ ਬੁਲਿੰਗ ਦੀ ਗੱਲ ਆਪਾਂ ਘਰੋਂ ਬਾਹਰ ਕਰਦੇ ਹਾਂ, ਜਾਂ ਫਿਰ ਇਹ ਹੁੰਦਾ ਕਿ ਜਿਵੇਂ ਘਰ ਦੇ ਵਿੱਚ 3 ਬੱਚੇ ਨੇ, ਇੱਕ ਬੱਚਾ ਜਿਹੜਾ ਜੀ ਉਹ ਛੋਟੇ ਨੂੰ ਬੁਲੀ ਕਰਦਾ, ਕੀ ਮਾਪੇ ਵੀ ਬੱਚਿਆਂ ਨੂੰ ਬੁਲੀ ਕਰਦੇ ਨੇ? ਬਿਲਕੁਲ, ਉਹਦੀਆਂ ਵੀ ਸਮੱਸਿਆਵਾਂ ਆਉਂਦੀਆਂ? ਬਿਲਕੁਲ ਕਰਦੇ ਨੇ ਜੀ, ਮਾਪੇ ਵੀ ਬੱਚਿਆਂ ਨੂੰ ਬੁਲੀ ਕਰਦੇ ਨੇ, ਤੂੰ ਇੱਦਾਂ ਨਾ ਕੀਤਾ ਤੇ ਮੈਂ ਤੇਰੇ ਫਰੈਂਡਾਂ ਨੂੰ ਦੱਸ ਦੇਣਾ, ਮੈਂ ਤੇਰੇ ਸਕੂਲੇ ਜਾ ਕੇ ਆਊਂਗੀ। ਕਈ ਵਾਰੀ ਤਾਂ ਆਪਾਂ ਬੈੱਡ ਵੈਟਿੰਗ ਦੇ ਸਿਨੈਰੀਓ ਨੂੰ ਹੀ ਲੈ ਕੇ ਬੱਚੇ ਨੂੰ ਡਰਾਉਣ ਲੱਗ ਜਾਂਦੇ ਹਾਂ ਜੀ, ਕਿ ਤੂੰ ਜੇ ਅੱਜ ਗਿੱਲਾ ਕੀਤਾ ਤਾਂ ਮੈਂ ਤੇਰੇ ਗਿੱਲੇ ਕੱਪੜੇ ਤੇਰੇ ਸਕੂਲੇ ਲੈ ਕੇ ਜਾਊਂਗੀ, ਤੇਰੀ ਟੀਚਰ ਨੂੰ ਦਿਖਾਊਂਗੀ। ਉਹ ਬੱਚਾ ਆਲਰੇਡੀ ਇਜ਼ ਗੋਇੰਗ ਥਰੂ ਸਮ ਮੈਂਟਲ ਵੀਕਨੈਸ, ਦੈਟ ਇਜ਼ ਵਾਈ ਉਹ ਸਮਝ ਨਹੀਂ ਪਾ ਰਿਹਾ ਅਤੇ ਰਾਤ ਨੂੰ ਉਹਦਾ ਪਿਸ਼ਾਬ ਲੀਕ ਹੋ ਜਾਂਦਾ ਅਤੇ ਮੈਂ ਉਹਨੂੰ ਡਰਾਵਾਂਗੀ ਤਾਂ ਮੈਂ ਹੋਰ ਵੀ ਸਿਚੁਏਸ਼ਨ ਨੂੰ ਖਰਾਬ ਕਰਦੀ ਹਾਂ। ਇਹ ਤਾਂ ਇੱਕ ਛੋਟੀ ਜਿਹੀ ਐਗਜ਼ਾਮਪਲ ਬੱਚੇ ਦੀ ਕੋਈ ਹੈਲਥ ਇਸ਼ੂ ਨੂੰ ਲੈ ਕੇ ਹੈਗੀ ਹੈ, ਪਰ ਪੇਰੈਂਟਸ ਵਾਲੇ ਦੀ ਆਪਸੀ ਵਾਇਲੈਂਸ ਜਿਹੜੀ ਆ ਉਹ ਵੀ ਬੱਚੇ ਦੀ ਮੈਂਟਲ ਇਸ਼ੂਜ਼ ਕ੍ਰੀਏਟ ਕਰਦੀ। ਜੇ ਬੱਚਾ ਘਰ ਹੀ ਸਿਕਿਉਰ ਨਹੀਂ ਫੀਲ ਕਰਦਾ ਤਾਂ ਸਕੂਲੇ ਜਾਣਾ ਕਿੱਦਾਂ ਸਿਕਿਉਰ ਫੀਲ ਕਰਦਾ? ਐਗਜ਼ੈਕਟਲੀ, ਤਾਂ ਉੱਥੇ ਵੀ ਉਹ ਇਨਸਿਕਿਉਰਿਟੀ ਫੀਲ ਕਰਦਾ, ਉਹਨੂੰ ਇੰਝ ਲੱਗਦਾ ਜੇ ਮਾਂ ਵੀ ਮਾਰ ਸਕਦੀ, ਪਿਓ ਵੀ ਮਾਰ ਸਕਦਾ ਅਤੇ ਕੋਈ ਵੀ ਮੈਨੂੰ ਮਾਰ ਸਕਦਾ ਜੀ। ਸੋ ਹਰ ਕਿਸੇ ਕੋਲ ਡਰਦਾ, ਉਹ ਬੱਚਾ ਜਿਹੜਾ ਫਿਰ ਜ਼ਿਆਦਾ ਲਤਾੜਿਆ ਵੀ ਜਾਂਦਾ, ਬਿਕੋਜ਼ ਉਹ ਰੈਡੀ ਹੈਗਾ ਉਸ ਚੀਜ਼ ਲਈ, ਕਿਉਂਕਿ ਉਹ ਹਰ ਵੇਲੇ ਕੋਨੇ 'ਚ ਲੱਗਾ ਰਹਿੰਦਾ ਵੀ ਮੈਂ ਕਿਸੇ ਨੂੰ ਤੰਗ ਨਾ ਕਰਾਂ ਕਿਸੇ ਨੂੰ, ਬਿਕਾਜ਼ ਉਹਨੂੰ ਇਹੀ ਚੀਜ਼ ਜਿਹੜੀ ਘਰੇ ਵੀ ਸਿੱਖੀ ਵੀ ਮੰਮੀ ਡੈਡੀ ਬੋਲਦੇ ਆ ਤਾਂ ਮੈਂ ਨੁੱਕਰੇ ਜਾ ਕੇ ਲੁਕ ਜਾਣਾ, ਜਾਂ ਮੈਨੂੰ ਕਿਹਾ ਜਾਂਦਾ ਤੂੰ ਅੰਦਰ ਚਲਾ ਜਾ ਜੀ, ਤੂੰ ਉੱਤੇ ਚਲਾ ਜਾ, ਕਹਿਣ ਤੋਂ ਭਾਵ ਉਹਨੂੰ ਲੁਕੋਇਆ ਜਾਂਦਾ। ਬਿਲਕੁਲ ਜੀ, ਅਸੀਂ ਹੁਣ ਲੜਨ ਲੱਗੇ ਹਾਂ, ਤੁਸੀਂ ਜਾਓ ਪਰੇ। ਹਾਂਜੀ, ਆਪਣੇ ਆਪ ਨੂੰ ਸੁਧਾਰਨਾ, ਬੱਚੇ ਜਿਹੜੇ ਦੂਰ ਚੱਲ ਜਾਣ, ਅਸੀਂ ਤਾਂ ਲੜਨਾ ਹੀ ਲੜਨਾ। ਬਿਲਕੁਲ ਜੀ, ਉਹ ਚੀਜ਼ ਜਿਹੜੀ ਹੈ ਫਿਰ ਉਸਦੇ ਅੰਦਰ ਉਹੀ ਚੀਜ਼ ਹਰ ਜਗ੍ਹਾ 'ਤੇ ਕ੍ਰੀਏਟ ਕਰ ਦਿੰਦੀ ਹੈ ਅਤੇ ਬੱਚਾ ਉਹੀ ਜਿਹੜੀ ਹੈਬਿਟ ਹੈ ਉਹ ਓਬਟੇਨ ਕਰ ਲੈਂਦਾ, ਉਸੇ ਤਰ੍ਹਾਂ ਫਿਰ ਉਹ ਬਿਹੇਵ ਕਰ ਲੈਂਦਾ। ਦੇਰ ਇਜ਼ ਅਨਦਰ ਚਾਈਲਡ ਐਂਡ ਇਟਸ ਵੈਰੀ ਸੈਡ ਸਿਨੈਰੀਓ ਕਿ ਮਾਂ ਬਾਪ ਦੀ ਲੜਾਈ ਝਗੜਾ ਇੱਦਾਂ ਦਾ ਆ ਵੀ ਬੱਚੇ ਨੇ ਇੰਨੀ ਵਾਇਲੈਂਸ ਦੇਖੀ ਆ, ਬਾਪ ਦੀ ਇਹੋ ਜਿਹੀਆਂ ਸਿਚੁਏਸ਼ਨਸ ਦੇਖੀਆਂ ਵੀ ਬਾਪ ਜਿਹੜਾ ਅਨਦਰ ਗਰਲਫ੍ਰੈਂਡ ਨੂੰ ਵੀ ਘਰ ਲੈ ਆਉਂਦਾ, ਦਾਦੀ ਘਰ ਦੇ ਵਿੱਚ ਹੈਗੀ ਉਹ ਵੀ ਕੰਟਰੋਲ ਨਹੀਂ ਕਰ ਸਕਦੀ, ਉਹ ਬੱਚਾ ਇਸ ਤਰ੍ਹਾਂ ਦੀ ਸਿਨੈਰੀਓ 'ਚ ਪੈਦਾ ਹੋਇਆ ਜੀ, ਇਸ ਤਰ੍ਹਾਂ ਦੀ ਸਿਨੈਰੀਓ 'ਚ ਪਲਿਆ ਆ, ਤਾਂ ਉਹ ਰਾਤਾਂ ਨੂੰ ਉੱਠ ਕੇ ਬਹਿ ਜਾਂਦਾ, ਉਹਨੂੰ ਇੰਝ ਲੱਗਦਾ ਵਾ ਵੀ ਮੈਂ, ਹੀ ਆਲਵੇਜ਼ ਸੇ ਕਿ ਮੈਨੂੰ ਇੰਝ ਲੱਗਦਾ ਵੀ ਆਈ ਐਮ ਇਨ ਦਾ ਆਈ ਐਮ ਡਰਾਊਨਿੰਗ ਇਨ ਵਾਟਰ, ਉਹਨੂੰ ਇਸੇ ਤਰ੍ਹਾਂ ਦੇ ਸੁਪਨੇ ਆਉਂਦੇ ਹੈਗੇ, ਕਿਉਂਕਿ ਸ਼ਾਇਦ ਉਹਨੂੰ ਇਨਸਿਕਿਉਰਿਟੀ ਹਰ ਐਂਗਲ ਤੋਂ ਦੇਖ ਰਹੀ ਹੈ, ਮਾਂ ਤੋਂ ਵੀ ਦੇਖ ਰਹੀ, ਪਿਓ ਤੋਂ ਵੀ ਦੇਖ ਰਹੀ ਆ, ਦਾਦੀ ਵੀ ਹੈਲਪਲੈਸ ਹੈਗੀ, ਦਾਦੀ ਵੀ ਕੁਛ ਨਹੀਂ ਕਰ ਰਹੀ, ਤਾਂ ਉਹਨੂੰ ਇੰਝ ਲੱਗਦਾ ਵੀ ਮੈਂ ਡੁੱਬ ਰਿਹਾ, ਇਸੇ ਹੀ ਡਰਾਉਣੇ ਸੁਪਨੇ ਨਾਲ ਉਹ ਐਵਰੀ ਡੇ ਉੱਠਦਾ ਹੈ। ਸੋ ਇਹ ਚੀਜ਼ਾਂ ਇੰਨੀ ਡੈਪਥ ਤੱਕ ਜਾ ਕੇ ਬੱਚਿਆਂ ਨੂੰ ਤੰਗ ਕਰਦੀਆਂ ਹੈਗੀਆਂ। ਸੋ ਐਜ਼ ਵੀ ਸੈਡ ਕਿ ਪਹਿਲਾਂ ਇਹਨਾਂ ਸਿਚੁਏਸ਼ਨ ਨੂੰ ਸਮਝ ਲੈਣਾ, ਜਾਣ ਲੈਣਾ ਮੇਰੇ ਬੱਚਾ ਇਸ ਸਿਚੁਏਸ਼ਨ ਦੇ ਥਰੂ ਜਾ ਰਿਹਾ ਹੈ, ਫਿਰ ਇੱਕ ਅੱਛਾ
ਉਹਦੇ ਅੰਦਰ ਜੇ ਉਹ ਸਕੂਲ ਦਾ ਕੋਈ ਮਸਲਾ ਜਿਹਨੂੰ ਤੁਸੀਂ ਸੋਲਵ ਕਰ ਸਕਦੇ ਹੋ ਤਾਂ ਸਕੂਲ ਦੀ ਅਟੈਂਸ਼ਨ 'ਚ ਲੈ ਕੇ ਆਉਣਾ, ਕੋਈ ਮੈਡੀਕਲ ਵਿਸ਼ਾ ਹੈਗਾ ਤਾਂ ਉਸਨੂੰ ਪ੍ਰੈਕਟੀਸ਼ਨਰ ਦੀ ਅਟੈਂਸ਼ਨ 'ਚ ਲੈ ਕੇ ਆਉਣਾ, ਅਤੇ ਜੇ ਘਰ ਦਾ ਮਸਲਾ ਹੈਗਾ ਤਾਂ ਡੈਫੀਨੇਟਲੀ ਸਾਨੂੰ ਉਸਦੇ ਅੰਦਰ ਸੁਧਾਰ ਕਰਨਾ ਚਾਹੀਦਾ ਤਾਂ ਕਿ ਬੱਚੇ ਨੂੰ ਅਸੀਂ ਅਗਲੀ ਲਾਈਫ ਵਾਸਤੇ ਇਹਨਾਂ ਐਂਟੀ ਡਿਪਰੈਸੈਂਟਸ ਜਾਂ ਫਿਰ ਇਹਨਾਂ ਐਂਟੀ ਐਂਗਜ਼ਾਇਟੀ ਮੈਡੀਕੇਸ਼ਨ 'ਤੇ ਨਿਰਭਰ ਨਾ ਕਰ ਦਈਏ। ਹੁਣ ਆਪਾਂ ਇਹ ਗੱਲ ਕਰਦੇ ਹਾਂ ਕਿ ਜੇ ਮੰਨ ਲਓ ਇਹ ਸਾਰੀਆਂ ਚੀਜ਼ਾਂ ਨੇ ਵੱਖ ਵੱਖ ਬੱਚਿਆਂ ਦੇ ਵਿੱਚ ਹੈਗੀਆਂ ਨੇ, ਘਰ ਦੇ ਵਿੱਚ ਮੰਨ ਲਓ ਕੁਝ ਪ੍ਰਤੀਸ਼ਤ ਬੱਚੇ ਇਹੋ ਜਿਹੇ ਨੇ ਜਿਹੜੇ ਸਕੂਲੋਂ ਜਾਣ ਤੋਂ ਡਰਦੇ ਨੇ ਜਾਂ ਫਿਰ ਜਿਹਨਾਂ ਨੂੰ ਕੋਈ ਮੈਂਟਲ ਹੈਲਥ ਇਸ਼ੂ ਹੋ ਸਕਦਾ, ਕਾਰਨ ਉਹਦਾ ਕੋਈ ਵੀ ਹੋਵੇ, ਹਾਂਜੀ, ਹੋਮਿਓਪੈਥੀ ਦੇ ਵਿੱਚ ਇਹਦਾ ਕੀ ਇਲਾਜ ਹੈ? ਹੋਮਿਓਪੈਥੀ ਦੇ ਅੰਦਰ ਵੀ ਕਾਰਨ ਦੇ ਆਧਾਰ 'ਤੇ ਹੀ ਟ੍ਰੀਟਮੈਂਟ ਹੈ ਸਿੱਧੂ ਜੀ। ਜੀ, ਹੋਮਿਓਪੈਥੀ ਉਸ ਕਾਰਨ ਨੂੰ ਹੀ ਲੱਭਦੀ ਹੈ, ਪਹਿਲਾਂ ਮਾਪਿਆਂ ਤੋਂ ਐਕਸਪੀਰੀਅੰਸ ਪੁੱਛਦੀ ਹੈ ਵਟ ਹੈਪਨ, ਜਿਵੇਂ ਕਿ ਕੁਛ ਨਾ ਕੁਛ ਹਰ ਕੇਸ 'ਚ ਲੱਭਦਾ, ਜਿਵੇਂ ਮੈਂ ਜੋ ਵੀ ਐਗਜ਼ਾਮਪਲ ਦਿੱਤੀਆਂ ਇਹ ਹਰ ਕੇਸ ਦੇ ਅੰਦਰ ਅਲੱਗ ਅਲੱਗ ਵਿਸ਼ਾ ਸੀ। ਸੋ ਇੱਕ ਬੱਚਾ ਐਂਗਸ਼ੀਅਸ ਉਦੋਂ ਹੁੰਦਾ ਹੈ ਜਦੋਂ ਉਹ ਐਂਟੀਸਪੇਟ ਪੁਰਾਣੇ ਕਿਸੇ ਐਕਸਪੀਰੀਅੰਸ ਨੂੰ ਸੋਚ ਲੈਂਦਾ। ਅਲੱਗ ਦਵਾਈ ਹੈ, ਪੇਸ਼ੈਂਟ ਇਹ ਕਹਿੰਦਾ ਵੀ ਜਦੋਂ ਮੈਨੂੰ ਇਹ ਯਾਦ ਆ ਜਾਂਦਾ ਹੈ ਵੀ ਮੈਨੂੰ ਫਲਾਣੇ ਨੇ ਇੱਦਾਂ ਮੁੱਕੀ ਮਾਰੀ ਸੀ ਤਾਂ ਮੇਰੇ ਅੰਦਰ ਆਲਰੇਡੀ ਉਹ ਸਾਰੀ ਸਿਨੈਰੀਓ ਤੇ ਸਿਚੁਏਸ਼ਨ ਅਰਾਈਜ਼ ਹੋ ਜਾਂਦੀ ਤੇ ਮੈਂ ਘਬਰਾ ਜਾਂਦਾ, ਮੈਂ ਸਕੂਲੇ ਨਹੀਂ ਜਾਣਾ ਚਾਹੁੰਦਾ। ਜੀ, ਦੂਸਰਾ ਬੱਚਾ ਹੈਗਾ ਜਿਹੜਾ ਕਹਿੰਦਾ ਫੇਅਰ ਆਫ ਲੋਨਲੀਨੈਸ ਵੀ ਮੈਂ ਇਕੱਲਾ ਨਹੀਂ ਜਾਣਾ, ਮੰਮੀ ਤੂੰ ਮੇਰੇ ਨਾਲ ਚੱਲੇਗੀ, ਦੈਟ ਇਜ਼ ਸੈਪਰੇਸ਼ਨ ਐਂਗਜ਼ਾਇਟੀ ਵੀ ਆਈ ਡੈਫੀਨੇਟਲੀ ਨੀਡ ਸੰਬਡੀ ਟੂ ਬੀ ਵਿਦ ਮੀ। ਤੀਸਰਾ ਬੱਚਾ ਹੈਗਾ ਜਿਹੜਾ ਕਹਿੰਦਾ ਰੂਟੀਨ ਮੇਰੀ ਜਦੋਂ ਟੁੱਟਦੀ ਹੈ ਨਾ, ਬ੍ਰੇਕਿੰਗ ਦਾ ਰੂਟੀਨ ਹੈ ਸਵੇਰੇ ਉੱਠਣਾ, ਮੰਮੀ ਨੂੰ ਜੱਫੀ ਪਾਉਣੀ, ਮੰਮੀ ਨੇ ਨਾਸ਼ਤਾ ਕਰਾ ਦੇਣਾ, ਮੰਮੀ ਨੇ ਨਵਾਉਣਾ, ਫਿਰ ਖੇਡਣਾ, ਫਿਰ ਆਪਾਂ ਪਾਰਕ ਜਾਣਾ, ਹੁਣ ਉਹ ਰੂਟੀਨ ਟੁੱਟ ਰਹੀ ਹੈ ਵੀ ਸਵੇਰੇ ਮੰਮੀ ਨੇ ਨਵਾ ਧੋ ਕੇ ਖਵਾ ਪਿਆ ਕੇ ਸਕੂਲੇ ਛੱਡ ਆਉਣਾ। ਸੋ ਦੈਟ ਰੂਟੀਨ ਇਜ਼ ਬ੍ਰੇਕਿੰਗ, ਔਰ ਇਹ ਰੂਟੀਨ ਕਈ ਵਾਰੀ ਇੱਦਾਂ ਵੀ ਹੁੰਦਾ ਜਿਵੇਂ ਉਹ ਇਹ ਰੂਟੀਨ ਇੱਥੇ ਵੀ ਇਹੀ ਦਵਾਈ ਕੰਮ ਆਉਂਦੀ ਅਤੇ ਉੱਥੇ ਵੀ ਉਹੀ ਦਵਾਈ ਕੰਮ ਆਉਂਦੀ, ਜਿਹੜੀ ਬੱਚੀ ਇਹ ਕਹਿੰਦੀ ਹੈ ਵੀ ਮੇਰੇ ਸਾਰੇ ਫਰੈਂਡ ਛੁੱਟ ਗਏ ਅਤੇ ਮੈਂ ਤਾਂ ਹੁਣ ਇਕੱਲੀ ਹਾਂ, ਵੀ ਆਈ ਐਮ ਨੋਟ ਰੈਡੀ ਟੂ ਮੇਕ ਨਿਊ ਫਰੈਂਡਸ, ਸੋ ਸ਼ੀ ਇਜ਼ ਨੋਟ ਓਪਨ ਅਪ। ਉੱਥੇ ਵੀ ਦੇਰ ਇਜ਼ ਡਿਫਰੈਂਟ ਮੈਡੀਕੇਸ਼ਨ, ਸ਼ਾਇਦ ਇਹ ਬੱਚਾ ਫੀਅਰ ਆਫ ਦੇਰ ਆਰ ਐਗਰੋਫੋਬੀਆ, ਇਕੱਲਾ ਰਹਿਣਾ, ਟਿਮਿਡ ਰਹਿਣਾ, ਲੁੱਕ ਕੇ ਰਹਿਣਾ, ਘਰ 'ਚ ਵੀ ਕੋਈ ਆ ਜਾਣਾ ਅਤੇ ਕਿਸੇ ਦੇ ਪਿੱਛੇ ਲੁੱਕ ਜਾਣਾ, ਉਹ ਬੱਚੇ ਨੂੰ ਵੀ ਇਕਦਮ ਫਿਰ ਜਦੋਂ ਐਕਸਪੋਜਰ ਮਿਲਦਾ ਉਹ ਵੀ ਬੱਚਾ ਜਿਹੜਾ ਉਹ ਐਂਕਸ਼ੀਅਸ ਹੋ ਜਾਂਦਾ। ਕਈ ਬੱਚੇ ਦੇ ਆਰ ਐਂਕਸ਼ੀਅਸ ਬਿਕਾਜ਼ ਟੂ ਮੱਚ ਟੂ ਹੈਂਡਲ, ਮੈਨੂੰ ਸਕੂਲੇ ਵੀ ਜਾਣਾ, ਮੈਨੂੰ ਸਵੇਰੇ ਅਰਲੀ ਉੱਠਣਾ ਪੈਣਾ, ਫਿਰ ਮੈਨੂੰ ਹੋਮਵਰਕ ਕਰਨਾ, ਸਕੂਲ ਤੋਂ ਬਾਅਦ ਟਿਊਸ਼ਨ ਜਾਣਾ, ਜਾਂ ਮੈਂ ਸੋ ਟੂ ਮੱਚ ਟੂ ਹੈਂਡਲ ਦੇ ਗੋ ਐਂਕਸ਼ੀਅਸ। ਸੋ ਹਰ ਸਿਨੈਰੀਓ ਦੇ ਅੰਦਰ ਅਲੱਗ ਅਲੱਗ ਦਵਾਈਆਂ, ਜਿੰਨੀਆਂ ਵੀ ਅਸੀਂ ਐਗਜ਼ਾਮਪਲਸ ਦੀ ਗੱਲ ਕੀਤੀ ਹੈ ਕਿਹੜੇ ਕਾਰਨ ਕਰਕੇ ਉਹਦੇ ਅੰਦਰ ਐਂਗਜ਼ਾਇਟੀ ਸੈੱਟ ਹੋਈ ਹੈ, ਆਪਾਂ ਉਸ ਦੇ ਆਧਾਰ 'ਤੇ ਦਵਾਈ ਦੇਵਾਂਗੇ, ਓਨਲੀ ਦੈਨ ਦ ਚਾਈਲਡ ਵਿਲ ਬੀ ਫਾਈਨ। ਜੀ, ਸੋ ਇਸ ਵਾਸਤੇ ਤੁਹਾਨੂੰ ਵਿਜੀਲੈਂਟ ਹੋਣਾ ਜ਼ਿਆਦਾ ਜ਼ਰੂਰੀ ਹੈ, ਬੱਚੇ ਨਾਲ ਗੱਲਬਾਤ ਕਰਨਾ ਜ਼ਿਆਦਾ ਜ਼ਰੂਰੀ, ਅਤੇ ਗੱਲਬਾਤ ਦੇ ਵਿੱਚ ਆਪਣਾ ਬਿਹੇਵੀਅਰ ਅਤੇ ਆਪਣੀ ਟੋਨ ਅਤੇ ਆਪਣੀ ਆਵਾਜ਼ ਅਤੇ ਐਕਸਪ੍ਰੈਸ਼ਨ ਜਿਹੜਾ ਕੰਟਰੋਲ 'ਚ ਰੱਖ ਕੇ ਬੱਚੇ ਨਾਲ ਸਵਾਲ ਕਰਨਾ। ਬਿਲਕੁਲ, ਨਾਲ ਦੀ ਨਾਲ ਬੱਚੇ ਨੂੰ ਸਵਾਲ ਇਸ ਤਰ੍ਹਾਂ ਕਰਨਾ ਵੀ ਬੜੇ ਸਧਾਰਨ ਲਹਿਜੇ ਦੇ ਵਿੱਚ ਅਤੇ ਸਧਾਰਨ ਸਿਚੁਏਸ਼ਨ ਦੇ ਵਿੱਚ, ਨਾ ਕਿ ਇੱਕ ਆਪਾਂ ਗੋਲ ਮੇਜ ਕਾਨਫਰੰਸ ਕਰੀਏ ਅਤੇ ਉਹਨੂੰ ਬਿਠਾਈਏ ਅਤੇ ਪੁੱਛੀਏ, ਯੂ ਵਿਲ ਨੈਵਰ ਗੈਟ ਦਾ ਆਂਸਰ। ਜੀ, ਬਟ ਹਾਂਜੀ, ਜੇ ਆਪਾਂ ਬਹੁਤ ਰਿਲੈਕਸ ਸਿਚੁਏਸ਼ਨ ਦੇ ਵਿੱਚ ਗੱਲ ਕਰਾਂਗੇ ਤਾਂ ਤੁਹਾਨੂੰ ਉਹ ਸਵਾਲਾਂ ਦੇ ਸਾਰੇ ਜਵਾਬ ਵੀ ਮਿਲਣਗੇ, ਫਿਰ ਆਪਾਂ ਉਹਨਾਂ ਦੀ ਜਿਹੜੀ ਅਸੀਂ ਉਸ ਮਸਲੇ ਨੂੰ ਸੋਲਵ ਵੀ ਕਰ ਸਕਦੇ। ਬਿਲਕੁਲ ਜੀ, ਬੜੀ ਸੰਵੇਦਨਸ਼ੀਲਤਾ ਦੇ ਨਾਲ ਸਾਰੇ ਪਰਿਵਾਰ ਨੂੰ ਉਹ ਸਿਚੁਏਸ਼ਨ ਸਮਝਣ ਦੀ ਲੋੜ ਆ। ਕਈ ਵਾਰੀ ਮਾਂ ਨੂੰ ਜੇ ਅਹਿਸਾਸ ਹੁੰਦਾ ਤੇ ਬਾਪ ਦੇ ਕੋਲ ਮੰਨ ਲਓ ਓਨਾ ਟਾਈਮ ਨਹੀਂ, ਤੇ ਮਾਂ ਨੇ ਫਿਰ ਗੱਲ ਜਿਹੜੀ ਆ ਉਹ ਵਧਾ ਚਾ ਕੇ ਪਿਓ ਨੂੰ ਦੱਸਦੀ ਵੀ ਇਹ ਜਿੱਦਾਂ ਅੱਜ ਕੱਲ੍ਹ, ਕਿਉਂਕਿ ਜਿਹੜੇ ਪਿਓ ਆ ਜੀ ਉਹ ਘਰ ਦਾ ਠੰਡਦਾਰ ਹੁੰਦਾ, ਉਹ ਫਿਰ ਰਿਐਕਟ ਕਰਦੇ ਨੇ, ਉਹ ਫਿਰ ਫੋਲੋ ਅਪ ਕਰਦੇ ਨੇ, ਸਾਰੇ ਹੋ ਜਾਓ ਵੀ ਇਕੱਠੇ। ਜਦੋਂ ਤੁਸੀਂ ਉਦੋਂ ਉਹਨਾਂ ਹਾਲਾਤਾਂ ਦੇ ਵਿੱਚ ਸਵਾਲਾਂ ਦੇ ਜਵਾਬ ਲੱਭੋਗੇ ਤੇ ਉਹ ਲੱਭਣੇ ਨਹੀਂ, ਸਿਚੁਏਸ਼ਨ ਜਿਹੜੀ ਆ ਪਚੀਦਾ ਹੋਵੇਗੀ। ਮੈਡੀਕਲ ਹੈਲਥ ਲੈਣ ਦੇ ਵਿੱਚ ਕੋਈ ਹਰਜ਼ ਨਹੀਂ, ਇਹ ਸੀ ਅੱਜ ਦਾ ਪ੍ਰੋਗਰਾਮ। ਕੋਈ ਵੀ ਸਵਾਲ ਤੁਹਾਡੇ ਮਨ ਦੇ ਵਿੱਚ ਹੋਵੇ ਤੁਸੀਂ ਪਰਮਿੰਦਰ ਜੀ ਹੋਰਾਂ ਨਾਲ ਗੱਲਬਾਤ ਕਰ ਸਕਦੇ ਹੋ, 647-856-2516, ਜਾਂ ਫਿਰ ਜੋਖਮੋ ਕਲੀਨਿਕ 'ਤੇ ਪਹੁੰਚਿਆ ਜਾ ਸਕਦਾ, 145 ਕਲੀਅਰੈਂਸ ਸਟਰੀਟ ਯੂਨਿਟ ਨੰਬਰ 26 ਦੇ ਵਿੱਚ ਇਸ ਵਾਕ ਇਨ ਕਲੀਨਿਕ, ਸਵੇਰੇ 10 ਵਜੇ ਤੋਂ ਲੈ ਕੇ ਸ਼ਾਮੀ 6 ਵਜੇ ਤੱਕ, ਹਫ਼ਤੇ ਦੇ 7 ਦਿਨ ਤੁਸੀਂ ਇੱਥੇ ਪਹੁੰਚ ਸਕਦੇ ਹੋ। ਹੋਮਿਓਪੈਥੀ ਦੀਆਂ ਸੇਵਾਵਾਂ ਤੋਂ ਇਲਾਵਾ ਤੁਸੀਂ ਕੈਰੋਪ੍ਰੈਕਟਰ ਵੀ ਉੱਥੇ ਮੌਜੂਦ ਹੁੰਦੇ ਨੇ, ਤੁਹਾਡਾ ਭਾਰ ਬਹੁਤ ਜ਼ਿਆਦਾ, ਬੱਚੇ ਜਿਹੜੇ ਨੇ ਉਹ ਓਬੈਸਿਟੀ ਦਾ ਸ਼ਿਕਾਰ ਨੇ, ਤੁਸੀਂ ਖੁਦ ਹੋ ਅਤੇ ਤਾਂ ਵੀ ਤੁਸੀਂ ਇੱਥੇ ਪਹੁੰਚ ਸਕਦੇ ਹੋ। ਤੁਹਾਨੂੰ ਜੀ ਲੱਗੇ ਅੱਗੇ? ਬਿਲਕੁਲ ਜੀ, ਬਿਲਕੁਲ ਜੀ, ਅਗਲੇ ਹਫ਼ਤੇ ਫਿਰ ਮਿਲਣ ਦੀ ਆਸ ਦੇ ਨਾਲ, ਤਦ ਤੱਕ ਲਈ ਰੱਬ ਰਾਖਾ।